If you like Niagara Falls but it's too crowded for you, then I have found just the right place for you. Yep, you heard me right. ਇਸ ਦੀ ਬਿਊਟੀ ਹਰ ਸੀਜ਼ਨ ਨਾਲ ਚੇਂਜ ਹੁੰਦੀ ਹੈ, ਭਾਵੇਂ ਸਮਰ ਦੀ ਗ੍ਰੀਨਰੀ ਹੋਵੇ ਜਾਂ ਆਟਮ ਦੇ ਵਾਈਬ੍ਰੈਂਟ ਕਲਰ ਹੋਣ ਤੇ ਜਾਂ ਫਿਰ ਇਹ ਸਨੋ ਨਾਲ ਕਵਰਡ ਹੋਵੇ। ਹਰ ਸੀਜ਼ਨ ਦਾ ਇੱਕ ਆਪਣਾ ਯੂਨੀਕ ਐਕਸਪੀਰੀਅੰਸ ਹੁੰਦਾ ਹੈ। ਐਂਡ ਟੂ ਟਰੂਲੀ ਅਪਰੀਸ਼ੀਏਟ ਇਟਸ ਮੈਜਿਕ you have to explore Albion Falls in its all seasons glory. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਕਿਰਨਦੀਪ ਐਂਡ ਆਈ ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਚੱਲੀ ਹਾਂ Albion Falls which is in Hamilton ਐਂਡ ਅੱਜ ਦਾ ਵੈਦਰ ਵੀ ਬਹੁਤ ਵਧੀਆ, ਸੋ ਹੋਪਫੁਲੀ ਕਿ ਉੱਥੇ ਹੀ ਵੈਦਰ ਇਦਾਂ ਦਾ ਹੋਏਗਾ ਐਂਡ ਲੈਟਸ ਗੋ। Albion Falls just ਰੋਡ ਦੇ ਉੱਪਰ ਹੀ ਹੈ, so if someone does not like trails, it's perfect for them. ਉੱਥੇ free parking ਵੀ ਮੌਜੂਦ ਨੇ, but ਉੱਥੇ ਇੱਕ ਨਹੀਂ ਦੋ falls ਨੇ, and the name of the other falls is Buttermilk Falls. If someone is wondering why they should watch my vlog, then here is the reason. I'm lost. Not again, please. ਤੇ ਮੈਂ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਹੈ ਪਰ ਮੈਨੂੰ ਲੱਭਾ ਨਹੀਂ। ਹੁਣ ਮੈਂ ਦੁਬਾਰਾ ਤੇ ਕੋਈ ਟਰਾਈ ਮਾਰਨ ਲੱਗੀ ਹਾਂ ਵਾਪਸ ਜਾਣ ਦੀ ਕਿ ਕਿੱਥੇ ਆ ਆਪਾਂ। ਸੋ ਲੈਟਸ ਸੀ, ਬਿਕੋਜ਼ ਫਿਲਹਾਲ ਮੈਨੂੰ ਤਾਂ ਜੰਗਲ ਹੀ ਦਿਖਿਆ, ਹੋਰ ਤਾਂ ਕੁਛ ਹੈ ਨਹੀਂ ਸੀ ਉੱਥੇ। ਮੇ ਬੀ ਆਈ ਥਿੰਕ ਇਹ ਮੈਨੂੰ ਵੀ ਟ੍ਰੇਲ ਦੇ ਥਰੂ ਹੋ ਕੇ ਜਾਣਾ ਪੈਣਾ, ਪਰ ਮੈਨੂੰ ਉੱਥੇ ਉਹਨਾਂ ਨੇ ਕਿਹਾ ਹੋਇਆ ਸੀ, ਗੂਗਲ ਦੇ ਰਿਵਿਊਜ਼ ਪਾਏ ਹੋਏ ਸੀ ਕਿ ਉੱਥੇ ਪਾਰਕਿੰਗਸ ਵੀ ਹੈਗੀਆਂ ਨੇ, ਤੁਸੀਂ ਪਾਰਕ ਕਰਕੇ ਫਰਦਰ ਟ੍ਰੇਲ ਤੇ ਜਾ ਸਕਦੇ ਹੋ। ਪਰ ਲਾਈਕ ਜਿੱਥੇ ਮੈਨੂੰ ਗੂਗਲ ਲੈ ਕੇ ਗਿਆ ਉੱਥੇ ਕੋਈ ਪਾਰਕਿੰਗ ਨਹੀਂ ਸੀ, ਕੁਛ ਨਹੀਂ, ਜਸਟ ਰੋਡ ਦੇ ਉੱਪਰ ਕਹਿੰਦੇ you are here and this is not how it works, right? I cannot park on the road, but let's see, I'm gonna give it another try and then otherwise if there's nothing then I'm just gonna leave. So ਮੈਂ ਟ੍ਰੇਲ ਤੇ ਪਹੁੰਚ ਚੁੱਕੀ ਹਾਂ, ਬਟ ਲਾਈਕ ਇਟਸ ਵੈਰੀ ਕਨਫਿਊਜ਼ਿੰਗ। ਇੱਕ ਟ੍ਰੇਲ ਇੱਧਰ ਜਾਂਦੀ ਹੈ, ਬਟ ਮੈਨੂੰ ਜਿਹੜਾ ਸ਼ੋਅ ਕਰਦਾ ਪਿਆ ਮੈਪ ਵਿੱਚ ਉਹ ਇੱਧਰ ਨੂੰ ਸ਼ੋਅ ਕਰਦਾ ਪਿਆ ਵਾ, ਜਿਹੜਾ ਵਿਊ ਪੁਆਇੰਟ ਜਿਹੜਾ ਫਾਲ ਦਾ ਵਿਊ ਪੁਆਇੰਟ ਆ, ਤੇ ਮੈਂ ਫਾਲ ਦੇ ਵਿਊ ਪੁਆਇੰਟ ਤੇ ਜਾਣਾ ਚਾਹੁੰਦੀ ਹਾਂ, ਇਸ ਕਰਕੇ ਆਈ ਡੋਂਟ ਨੋ ਵੇਅਰ ਟੂ ਗੋ। ਹੁਣ ਪਹਿਲਾਂ ਤਾਂ ਕੋਈ ਵੀ ਨਹੀਂ ਹੈਗਾ ਸੀ, ਹੁਣ ਥੋੜ੍ਹੇ ਤੇ ਕੁਝ ਲੋਕ ਆਉਣ ਲੱਗੇ ਨੇ, ਸੋ I'm just gonna follow these people and see where I go. Anyways, let's go. I have a lot of stuff which I have to pack with me. Never mind my bag, it's like 5-year-old bag because ਇਹ ਵਾਲਾ ਬੈਗ ਹੈ ਜਦੋਂ ਮੈਂ ਫਸਟ ਟਾਈਮ ਇੰਡੀਆ ਤੋਂ ਆਈ ਸੀ ਤੇ ਮੈਂ ਜਲੰਧਰ ਤੋਂ ਲੈ ਜੋਤੀ ਚੌਂਕ ਚੋਂ ਲਈ ਸਟਿਚ ਕੀਤਾ ਹੈ, ਕਿਉਂਕਿ ਮੈਂ ਨਵਾਂ ਬੈਗ ਲੈਣਾ ਚਾਹੁੰਦੀ ਸੀ ਤੇ ਫਟ ਗਿਆ ਸੀ, ਤੇ ਫਿਰ ਮੈਂ ਉਹਨੂੰ ਸਟਿਚ ਕੀਤਾ ਸੀ ਤੇ ਉਹੀ ਸਟਿਚ ਹੋਈ ਆ। ਮੇਰੇ ਡਰੈਸਿੰਗ ਸੈਂਸ ਚੇਂਜ ਹੋ ਗਈ, ਉਸ ਤੋਂ ਬਾਅਦ ਮੈਂ ਕਦੇ ਬੈਗ ਨਹੀਂ ਆ, just get purses and then I got my car and I don't even use my purses anymore. For this time I'm gonna use this one. ਮੇਰੇ ਕੋਲ ਹੀ ਇੱਕ ਲੇਕ ਆ ਜਿਹਦੀ ਆਵਾਜ਼ ਇੰਨੀ ਸੋਹਣੀ ਹੁੰਦੀ ਪਈ ਆ। I wish I could record it, but I'm going to try if I can record it. Very calming. ਮੈਂ ਹੁਣ ਇੱਕ ਟ੍ਰੇਲ ਤੇ ਚੱਲੀ ਆ, ਆਈ ਹੋਪ ਕਿ ਆਪਣੀ ਇਹ ਟ੍ਰੇਲ ਮੈਨੂੰ ਮੇਰੀ ਰਾਈਟ ਡੈਸਟੀਨੇਸ਼ਨ ਤੇ ਲੈ ਕੇ ਜਾਊਗੀ। Okay, let's see. So I am going this way. So okay, so this is a trail. It says stay on the main trail. What I am. Stupid. Trail. I am gonna stay on the main trail. So here we go. ਇੱਧਰ ਸੜਕ ਵਾ, ਇੱਧਰ fall. I hope you can hear. No public access? Maybe inside is not public access, but like we can stay on the trail.
Oh, now I get it. Just ਉੱਥੇ ਕਾ waterfall just ਉੱਥੇ ਕਾ I don't know if you can see. You cannot see. Okay. Maybe ਸੜਕ ਵਾਲੀ ਸਾਈਡ ਤੋਂ ਅਸੀਂ ਦੇਖ ਸਕਦੇ ਹਾਂ ਪਰ ਇੱਥੋਂ ਨਹੀਂ ਦਿਖਣਾ ਹੈਗਾ. Anyhow, I'm gonna go further and see if I can find a better view. नहीं जा सकते बिकॉज तुसी देखोगे काफी नीचे है, मैं काफी ऊपर वहाँ दूरों व्यू एंजॉय करना पड़ना बस. You can see the sun. Oh, मैंने एक मैप मिल गया. सो मैं गड्डी पार्क की हुई है इत्थे ते आह वाली ट्रेल जी दूजी साइड जानी सी जिन्होंने कहते नाइगरा एस्कार्पमेंट ते पर मैं राइट साइड ਨੂੰ ਆ ਗਈ ਸੀ ਤੇ ਇੱਥੇ ਇੱਕ ਅੱਛਾ ਅਸੀਂ ਆਹ ਵਾਲੀ ਐਲਬੀਅਨ ਫਾਲਸ ਆਪਾਂ ਦੇਖਿਆ ਜੋ ਤੁਹਾਨੂੰ ਪਿੱਛੇ ਜਸਟ ਦਿਖਾਇਆ ਵਾ ਤੇ ਰਾਈਟ ਨਾ ਆਈ ਐਮ ਹੇਅਰ ਐਂਡ ਇਹਦੇ ਅੱਗੇ ਹੁੱਕ ਫੋਰ ਫਰਦਰ ਚਲ ਜਾਂਦੀ ਆ. ਆਈ ਥਿੰਕ ਦਿਸ ਇਜ਼ ਦ ਵਨ. ਆਈ ਡੋਨਟ ਨੋ ਦਿਸ ਵਨ ਔਰ ਦਿਸ ਵਨ. ਵਿਲ ਫਿਗ ਦਿਸ ਵਨ ਆਊਟ ਟੁਗੇਦਰ. ਆਈ ਥਿੰਕ I am here right. So ਜਿਹੜੇ ਆਹ ਵਾਲੀ ਟ੍ਰੇਲ ਜਿਹੜੀ ਇਸ ਤਰ੍ਹਾਂ ਨੂੰ ਜਾਂਦੀ ਆ ਗ੍ਰੀਨ ਵਾਲਾ ਲਾਈਨ ਜਿਹਨੂੰ ਕਹਿੰਦੇ ਲਵਰਸ ਲੀਫ ਵਿਸਟਾ. ਸੋ ਮੈਂ ਵੀ ਜਸਟ ਇਹ ਮਤਲਬ ਕਿ ਦੇਖਣ ਵਾਸਤੇ ਇੱਕ ਵਧੀਆ ਉਹ ਲੋਕੇਸ਼ਨ ਵਾ ਉਸ ਤੇ. ਸੋ ਲੈਟਸ ਸੀ ਵਾਟ ਇਟ ਇਜ਼. आई विश कि मेरे तो ड्रॉ होंदा. मैं काफ़ी ਇਹਦੇ एरियल शॉट्स देखे ਜਿਹੜੇ ਬਹੁਤ ਸੋਹਣੇ ਲੱਗਦੇ ਆ. ਪਲੱਸ ਇਹਦੇ ਇੱਕ ਹੋਰ ਚੀਜ਼ ਅੱਜ ਜਿਹੜੀ ਮੈਨੂੰ ਲੱਗਦੀ ਪਈ ਹੈ ਕਿ ਥੋੜੀ ਇੰਨੀ ਸਿੰਨਰੀ ਸੋਹਣੀ ਨਹੀਂ ਹੈਗੀ ਬਿਕੋਜ਼ ਹੁਣ ਫੋਲ ਆਇਆ ਵਾ ਤੇ ਸਾਰੇ ਪੱਤੇ ਪੁੱਤ ਝੜ ਗਏ ਨੇ ਤੇ ਸਭ ਕੁਝ ਜਿਵੇਂ ਸੁੱਕਾ ਤੇ ਕੋਈ ਪੱਤਾ ਨਹੀਂ ਹੈਗਾ ਤੇ ਜੰਗਲ ਝਾੜ ਤੇ ਨੋਟ ਸੋ ਬਿਊਟੀਫੁਲ. आई विश कि मैं थोड़ा ऑटम नहीं आई विश कि मैं थोड़ा जिवें फॉल्स ਵਿੱਚ ਆਂਦੀ ਤਾਂ ਬਹੁਤ ਸੋਹਣਾ ਹੋਣਾ ਸੀ. ਐਨੀਵੇਜ਼ ਤੁਸੀਂ ਮੈਂ ਇੱਕ ਹੋਰ ਚੀਜ਼ ਨੋਟਿਸ ਕੀਤੀ ਆ ਉੱਥੇ ਵੀ ਇੱਕ ਹੈਗਾ ਵਾ ਪਲੇਸ ਜਿੱਥੇ ਤੁਸੀਂ ਸਾਹਮਣੇ ਜਿੱਥੇ ਵਧੀਆ ਵਿਊ ਦਿਖਦਾ ਵਾ ਫॉल्स ਦਾ. ਸੋ ਉਹਦੇ ਵਾਸਤੇ ਬਸ ਮੈਨੂੰ ਵਾਪਸ ਜਾਣਾ ਪਏਗਾ ਤੇ ਉਹ ਸੜਕ ਦੇ ਥਰੂ ਉੱਥੇ ਜਾਣਾ ਪਏਗਾ. ਹੁਣ ਮੈਂ ਕੀ ਕਰਨਾ ਕਿ ਮੈਂ ਥੋੜਾ ਟਾਈਮ ਹੋਰ ਵੀਡੀਓ ਸ਼ੂਟ ਕਰਨੀ ਆ ਦੈਨ ਮੈਂ ਥੋੜਾ ਟਾਈਮ ਰਿਲੈਕਸ ਕਰੂੰਗੀ. I have a chair in my car, so I'm gonna bring that chair and I'm gonna go sit there and sunbathe. It's very nice sun outside and I definitely need some vitamin D, so why not take it naturally, right? And mera week bhi bahut zyada hectic si, so this is the best reason to relax in Canada, just to go outside, connect with nature, and I think this is definitely the place. I think I should leave now. It's getting very cold and chilly. I'm just gonna go to the other side now. It has more sunlight and maybe it's a little bit warmer than here because it's cold here. So I'm just gonna leave. There's nothing much to film anymore. I'm going back and I'm gonna go to the other side. And I don't think so I'm gonna need my chair because I see look like there's been a few chairs there. So but let's go see. ਸੋ ਆ ਵਾ ਇੱਥੋਂ ਪਾਣੀ ਆਉਂਦਾ ਪਿਆ ਵਾ ਉੱਥੇ ਨੀਚੇ ਫੋਲ ਵਾ ਤੇ ਮੈਂ ਉਸ ਜਗ੍ਹਾ ਤੇ ਸੀ ਜਿੱਥੋਂ ਪਹਿਲਾਂ ਵੀਡੀਓ ਬਣਾਉਂਦੀ ਪਈ ਸੀ ਤੇ ਹੁਣ ਅਸੀਂ ਉੱਧਰ ਜਾਣਾ. ਇਹ ਰਿਹਾ ਉਹ ਵਿਊ ਪੁਆਇੰਟ ਜਿੱਦੀ ਮੈਂ ਗੱਲ ਕਰਦੀ ਪਈ ਸੀ.
ਪਹਿਲਾਂ ਮੈਂ ਉਸ ਜਗ੍ਹਾ ਤੇ ਸੀ। Oh my goodness. Oh my god. ਲੱਗਦਾ ਪਿਆ ਜਿੱਥੇ ਤੁਸੀਂ ਥੱਲੇ ਦੇ ਮਾਸਾ ਜਾਂ ਲੋਕੀ ਜਾਂਦੇ ਨੇ ਇੱਥੇ, ਪਰ ਆਈ ਥਿੰਕ ਬਹੁਤ ਡੇਂਜਰਸ ਆ, ਤੁਹਾਨੂੰ ਜਾਣਾ ਚਾਹੀਦਾ ਬਿਕੋਜ਼ ਇਟਸ ਵੈਰੀ ਸਟੀਪ। ਮੈਂ ਬਸ ਇੱਥੇ ਕਿ ਜਾਣਾ। Oh, it is very steep, so definitely do not try to do stunts. ਸੋ ਮੇਰੇ ਸਾਹਮਣੇ ਇੱਕ ਟ੍ਰੇਲ ਆ ਜਦ ਰਸਤਾ ਥੋੜਾ ਕੱਚਾ ਪੱਕਾ ਜਿਹਾ ਵਾ ਤੇ ਥੋੜਾ ਉੱਚਾ ਨੀਵਾਂ ਵੀ ਆ ਤੇ ਜਮਾਂ ਸਾਈਡ ਤੇ ਆ। ਮੈਂ ਥੋੜਾ ਜਿਹਾ ਅੱਗੇ ਬਸ ਦੇਖਣ ਜਾਊਂਗੀ ਜਿੰਨਾ ਕੁ ਮੈਨੂੰ ਸੇਫ ਲੱਗਾ, ਤੇ ਜੇ ਮੈਨੂੰ ਸੇਫ ਨਹੀਂ ਲੱਗਾ ਤਾਂ I'm gonna just come back. Right? I think ਹੁਣ ਮੈਂ ਇੱਥੇ ਥੋੜਾ ਟਾਈਮ ਬੈਠ ਕੇ ਰਿਲੈਕਸ ਕਰਨਾ। So this is for my parents. I'm not alone on either. I'm in jungle. ਮੇਰੇ ਬੈਕ ਸਾਈਡ ਤੇ ਜਸਟ ਪਾਰਕਿੰਗ ਆ ਤੇ ਇੱਥੇ ਕੁਛ ਦੋ ਕਪਲਸ ਬੈਠੇ ਹੋਏ ਨੇ, ਠੀਕ ਹੈ। ਇੱਥੇ ਬੈਠਣ ਵਾਸਤੇ ਜਗ੍ਹਾ ਬਣਾਈ ਹੋਈ ਆ। ਇੱਥੇ ਲਾਗੂ ਟ੍ਰੇਲ ਵੀ ਹੈਗੀ ਜਿੱਥੇ ਲੋਕੀ ਲੰਘਦੇ ਪਏ ਨੇ। I'm just gonna sit here because there's a less people and a nice view. So I'm just gonna relax here. ਆਲਮੋਸਟ ਈਵਨਿੰਗ ਹੋ ਗਈ ਆ। ਈਵਨਿੰਗ ਕੋਈ ਨਹੀਂ ਹੋਈ ਹੈਗੀ, ਟਾਈਮ ਕਿੰਨਾ ਹੋਇਆ ਵਾ 2:02 ਹੋ ਗਿਆ। ਤੇ ਹੁਣ ਅਸੀਂ ਜਾਂਦੇ ਹਾਂ ਬਟਰ ਮਿਲਕ ਫਾਲ ਵੱਲ। ਇੱਥੇ ਮੈਂ ਥੋੜਾ ਟਾਈਮ ਰਿਲੈਕਸ ਕੀਤਾ ਸੀ। ਇਟ ਵਾਸ ਸੋ ਥੈਰਾਪਿਊਟਿਕ। Oh my god, I love it. ਉਹ ਸਵੇਰ ਵਾਲੀ ਟ੍ਰੇਲ ਆ, ਇਹਨੂੰ ਕਹਿੰਦੇ ਆ ਨਾਇਗਰਾ ਐਸਕਾਰਪਮੈਂਟ ਰਿਕ੍ਰੀਏਸ਼ਨਲ ਰੇਲ ਟ੍ਰੇਲ। ਥੋੜਾ ਲੱਗ ਦੀ ਹੋ ਕੇ ਦੇਖਦੇ ਆ।
ਸੋ ਬਹੁਤ ਹੀ ਸੋਹਣਾ ਨਜ਼ਾਰਾ ਇੱਥੇ ਬਾਗੋ ਬਾਹਰ ਤੇ ਚੰਨ ਲੱਗੇ ਪਏ ਨੇ ਇੱਕ ਨੰਬਰ। ਸੋ ਮੈਂ ਸਵੇਰ ਦੀ ਫਿਲਮ ਕਰ ਰਹੀ ਹਾਂ ਤੇ ਇਸ ਲਈ ਮੈਂ ਹੁਣ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਵਾ ਤੇ ਫਿਰ ਮੇਰਾ ਅੱਜ ਤੱਕ ਉਹ ਸੀ ਕਿ ਮੈਂ sunset ਨੂੰ ਵੀ film ਕਰਨਾ ਹੈ, so I will see if I can find a nice location for that, and also film buttermilk fall, and I'll see you shortly। Bayfront Park ਤੇ ਆਈ ਹਾਂ ਤੇ ਇੱਥੇ ਮੈਂ sunset shoot ਕਰਨ ਦੀ ਕੋਸ਼ਿਸ਼ ਕਰਨੀ ਆ and I'm gonna get one of these bikes and I'm gonna drive maybe there. You can see it's very far. So this is the end of my vlog, but keep watching to see the sunset. Also, I ditched Buttermilk Falls because it was getting late. See you next time. Peace.